ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਸਭ ਤੋਂ ਪਹਿਲਾਂ ਟੀਮ ਪੰਜਾਬੀ ਦਾ ਧੰਨਵਾਦ ਕਰਦੇ ਹਾਂ ਜਿਹੜਾ ਆਪਣਾ ਟਾਈਮ ਕੱਢ ਕੇ ਸਾਡੀ ਫੈਡਰੇਸ਼ਨ ਦੀ ਮੀਟਿੰਗ ਨੂੰ ਅਟੈਂਡ ਕਰਨਾ ਹੈ। ਅਸੀਂ ਜੀ ਪਿਛਲੇ ਸਾਲ ਦੀਆਂ ਕੁਝ ਗਤੀਵਿਧੀਆਂ ਦੱਸਾਂਗੇ ਅਤੇ ਨਾਲੇ ਅਸੀਂ ਇਸ ਸਾਲ ਦੀ ਜਿਹੜੀ ਨਵੀਂ ਕਮੇਟੀ ਚੁਣਨੀ ਆ ਉਹਦੇ ਬਾਰੇ ਸਾਡੇ ਪ੍ਰਧਾਨ ਸਿੰਘ ਜੀ ਹੁਣੀ ਸਿੰਦਰ ਸਿੰਘ ਜੀ ਗੱਲ ਜਿਹੜੇ ਉਹ ਅਨਾਊਂਸ ਕਰਨਗੇ ਕਮੇਟੀ ਨਵੀਂ। ਅਤੇ ਸਾਡੀਆਂ ਪੰਜ ਕਲੱਬਾਂ ਇੱਥੇ ਮੌਜੂਦ ਹਨ ਅਤੇ ਛੇਵੀਂ ਕਲੱਬ ਨੇ ਸਾਨੂੰ ਫੋਨ ਦੇ ਉੱਤੇ ਕੰਪਰੋਮਾਈਜ਼ ਸਾਡੇ ਨਾਲ ਕਰ ਲਿਆ ਜੀ, ਜੋ ਵੀ ਹੈਗਾ ਡਿਸੀਜਨ। ਅਤੇ ਹੁਣ ਸਾਨੂੰ ਸੁਰਿੰਦਰ ਸਿੰਘ ਅੱਚਰਵਾਲ ਹੁਣੀ ਜਿਹੜੇ ਸਾਡੇ ਜੀ ਪ੍ਰੈਜੀਡੈਂਟ ਆ ਸਾਡੀ ਫੈਡਰੇਸ਼ਨ ਦੇ, ਉਹ ਤੁਹਾਨੂੰ ਕਮੇਟੀ ਅਨਾਊਂਸ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਪ੍ਰੈਜੀਡੈਂਟ ਸਾਹਿਬ ਦਾ। ਬਹੁਤ ਵਧੀਆ, ਇੱਕੋ ਇੱਕ ਵਰਲਡ ਦੇ ਵਿੱਚ ਇੱਕੋ ਇੱਕ ਜਿਹੜੀ ਫੈਡਰੇਸ਼ਨ ਸੀ, ਫੈਡਰੇਸ਼ਨ ਲਈ ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ। ਇਹਨਾਂ ਦੀ ਰਹਿਣ ਹਿੰਮਤੀ ਵਿੱਚ ਹੀ ਜੋ ਟੈਸਟ ਹੋਏ ਆ ਉਹ ਸਾਰੇ ਵਰਲਡ ਨੂੰ ਪਤਾ ਆ। ਜਿਨ੍ਹਾਂ ਨੇ ਸਾਡੇ ਟੈਸਟ ਕਰਾਉਣ ਦੇ ਵਿੱਚ, ਜਿਨ੍ਹਾਂ ਵੀ ਫੈਡਰੇਸ਼ਨਾਂ ਨੇ ਸਾਡਾ ਸਾਥ ਦਿੱਤਾ, ਉਹਨਾਂ ਦੇ ਅਸੀਂ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ, ਜਿੰਨੇ ਵੀ ਭਰਾ ਦੇਖ ਰਹੇ ਆ ਟੀਮ ਪੰਜਾਬੀ ਨੂੰ, ਅਤੇ ਸਾਰਿਆਂ ਦਾ ਧੰਨਵਾਦ ਜਿੰਨੇ ਵੀ ਦਰਸ਼ਕ ਦੇਖ ਰਹੇ ਆ ਕਿ ਅੱਜ ਸਾਡੀ ਫੈਡਰੇਸ਼ਨ ਦੀ ਮੀਟਿੰਗ ਹੋਈ। ਸਭ ਤੋਂ ਪਹਿਲਾਂ ਮੈਂ ਫੈਡਰੇਸ਼ਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਜ਼ਿੰਮੇਵਾਰੀ ਪਹਿਲਾਂ ਮੈਨੂੰ ਸੌਂਪੀ ਸੀ ਅਤੇ ਉਹ ਉੱਥੇ ਪੂਰੇ ਫੁੱਲ ਚੜ੍ਹਾਉਂਦੇ ਰਿਹਾ ਜਿਹੜਾ ਵੀ ਅਸੀਂ ਫੈਸਲਾ ਲਿਆ, ਅਤੇ ਸਾਰੀਆਂ ਕਲੱਬਾਂ ਨੇ ਸਾਥ ਦਿੱਤਾ। ਅੱਜ ਇਹ ਮੈਂ ਜ਼ਿੰਮੇਵਾਰੀ ਸਾਡੀਆਂ ਦੂਸਰੀਆਂ ਭਰਾਵਾਂ ਨੂੰ ਦੇਣ ਲੱਗਿਆ, ਕਿਉਂਕਿ ਅਸੀਂ ਇੱਕ ਸਾਡਾ ਸੀਗਾ ਜੋ ਨਿਯਮ ਸੀ, ਇਹ ਅਸੀਂ ਬਣਾਇਆ ਸੀ ਵੀ ਹਰੇਕ ਸਾਲ ਅਸੀਂ ਜਿਹੜਾ ਪ੍ਰਧਾਨ ਆ ਜਾਂ ਕਮੇਟੀ ਚੇਂਜ ਕਰਿਆ ਕਰਾਂਗੇ, ਅਤੇ ਉਸ ਦੇ ਅਧੀਨ ਹੀ ਅਸੀਂ ਅੱਜ ਜਿਹੜੀ ਕਮੇਟੀ ਦੀ ਨਵੀਂ ਦੀ ਚੋਣ ਕੀਤੀ ਆ, ਜਿਹਦੇ ਵਿੱਚ ਸਾਡੇ ਕੁਲਵੀਰ ਸਿੰਘ ਜੀ ਦੁਲੇ, ਜਿਹਨੇ ਅਗਲਾ ਨਵਾਂ ਪ੍ਰਧਾਨ ਚੁਣਦੇ ਆ ਅਤੇ ਉਹ ਯੂਥ ਕਲੱਬ ਨੂੰ ਸਪੋਰਟ ਕਰਦੇ ਆ, ਅਤੇ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਅਤੇ ਇਹਨਾਂ ਨੂੰ ਜ਼ਿੰਮੇਵਾਰੀ ਸੌਂਪਦੇ ਹਾਂ, ਅਤੇ ਇਹਨਾਂ ਤੋਂ ਵੀ ਉਹੀ ਉਮੀਦ ਕਰਦੇ ਹਾਂ ਕਿ ਵੀ ਇਹ ਜਿਹੜੀ ਫੈਡਰੇਸ਼ਨ ਦੇ ਲਈ ਬਹੁਤ ਵਧੀਆ ਕੰਮ ਕਰਨਗੇ। ਅਤੇ ਉਸ ਤੋਂ ਬਾਅਦ 22 ਪ੍ਰਧਾਨ ਸਾਡੇ ਗੁਰਜੀਤ ਸਿੰਘ ਜੀ ਬਾਪਲਾ, ਪੰਜਾਬ ਸਪੋਰਟਸ ਕਬੱਡੀ ਕਲੱਬ ਤੋਂ ਹੈਗੇ ਆ, ਅਤੇ ਸਾਡੇ ਚੇਅਰਮੈਨ ਹਰਵਿੰਦਰ ਸਿੰਘ ਰਾਏ, ਕਾਮਾਗਾਟਾ ਮਾਰੂ ਜਿਹੜੀ ਹੈਗੀ ਆ ਆਪਣੀ ਕਲੱਬ, ਉਹ ਤੋਂ ਉਹਨੂੰ ਬਿਲੋਂਗ ਕਰਦੇ ਆ। ਅਤੇ ਉਸ ਤੋਂ ਬਾਅਦ ਸਾਡੇ ਸੈਕਟਰੀ ਰਾਜ ਪੁਰੇਵਾਲ ਜਿਹੜਾ ਜੰਗ ਸਪੋਰਟਸ ਕਲੱਬ ਨੂੰ ਕਰਦੇ ਹੈਗੇ ਆ ਸਪੋਰਟ, ਅਤੇ ਖਜਾਨਚੀ ਸਾਡੇ ਅਕਵਾਲ ਸਿੰਘ ਸਵੈਚ ਜਿਹੜੇ ਆਪਣੇ ਐਫ ਸਪੋਰਟ ਕਬੱਡੀ ਕਲੱਬ ਨੂੰ ਸਪੋਰਟ ਕਰਦੇ ਆ ਜੀ। ਅਤੇ ਬਾਕੀ ਮੈਂ ਸਾਰੇ ਭਰਾਵਾਂ ਦਾ ਧੰਨਵਾਦ ਫਿਰ ਇੱਕ ਵਾਰੀ ਕਰਦਾ, ਅਤੇ ਸਾਰੀ ਪਬਲਿਕ ਦਾ, ਅਤੇ ਜਿਨ੍ਹਾਂ ਨੇ ਬਹੁਤ ਵਧੀਆ ਟੂਰਨਾਮੈਂਟਾਂ ਦੇ ਸਾਥ ਦਿੱਤਾ, ਅਤੇ ਨਾਲ ਹੀ ਟੀਮ ਪੰਜਾਬੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਹਰੇਕ ਸਾਡੀ ਕਵਰਿੰਗ ਕੀਤੀ ਆ। ਅਤੇ ਐਂਡ 'ਤੇ ਮੈਂ ਸਾਡੇ ਪ੍ਰਧਾਨ ਸਾਹਿਬ ਨੂੰ, ਨਵੇਂ ਪ੍ਰਧਾਨ ਸਾਹਿਬ ਸਾਡੇ ਕੁਲਵੀਰ ਦਲੇ ਨੂੰ ਕਹਿੰਦਾ ਵੀ ਧੰਨਵਾਦ ਕਰਨ ਸਾਰੀ ਫੈਡਰੇਸ਼ਨ ਦਾ, ਅਤੇ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਟੀਮ ਪੰਜਾਬੀ ਦੇ ਜਿੰਨੇ ਵੀ ਦਰਸ਼ਕ ਦੇਖ ਰਹੇ ਅਤੇ ਸਾਡੀ ਸਾਰੀ ਸਮੁੱਚੀ ਫੈਡਰੇਸ਼ਨ ਨੂੰ। ਅਤੇ ਜੋ ਰੂਲ ਰੈਗੂਲੇਸ਼ਨ ਦੇ ਮੁਤਾਬਕ ਸਾਡੇ ਪ੍ਰਧਾਨ ਸੁਰਿੰਦਰ ਅੱਚਰਵਾਲ ਜੀ ਨੇ ਅਨਾਊਂਸ ਕੀਤਾ ਵੀ ਪ੍ਰਧਾਨਗੀ ਦੀ ਜ਼ਿੰਮੇਵਾਰੀ ਇਸ ਸਾਲ ਮੇਰੇ ਹਿੱਸੇ ਆਈ ਹੈ ਜੀ, ਥੈਂਕ ਯੂ ਸਾਰਿਆਂ ਦਾ ਜੀ ਮੇਰੇ ਵੱਲੋਂ। ਅਤੇ ਕੋਸ਼ਿਸ਼ ਕਰਾਂਗੇ ਜਿੱਦਾਂ ਪਿਛਲੇ ਸਾਲ ਪ੍ਰਧਾਨ ਜੀ ਨੇ ਬਹੁਤ ਹੀ ਵਧੀਆ ਸੁਚੱਜੇ ਢੰਗ ਨਾਲ ਫੈਡਰੇਸ਼ਨ ਨੂੰ ਰਨ ਕੀਤਾ, ਟਰਾਈ ਕਰਾਂਗੇ ਉਦੋਂ ਵੀ ਬੈਟਰ ਕੁਛ ਕਰੀਏ ਇਹਨਾਂ ਦੀ ਆਪਣੀ ਅਗਵਾਈ ਹੇਠ ਹੀ, ਇਹਨਾਂ ਦੀ ਸਲਾਹ ਦੇ ਨਾਲ ਹੀ। ਅਤੇ ਮੈਂ ਆਪਣੇ ਵੱਲੋਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜੀ, ਅਤੇ ਵਧੀਆ ਪ੍ਰਬੰਧ ਚਲਾਉਣ ਦੀ ਕੋਸ਼ਿਸ਼ ਕਰਾਂਗਾ ਜੀ। ਥੈਂਕ ਯੂ। ਹੈਲੋ, ਪਹਿਲਾਂ ਤਾਂ ਜੀ ਲਾਈਵ ਪੰਜਾਬੀ ਆਪਣੇ ਦੇਖ ਰਹੇ, ਟੀ ਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਡੀ ਫੈਡਰੇਸ਼ਨ ਵੱਲੋਂ ਅਤੇ ਮੇਰੇ ਵੱਲੋਂ ਅਤੇ ਸਾਡੀ ਆਪਣੀ ਕਲੱਬ ਵੱਲੋਂ। ਅਤੇ ਬਾਕੀ ਸਾਰਾ ਤੁਸੀਂ ਹੁਣ ਸੁਣ ਹੀ ਲਿਆ ਕਿ ਆਪਣੇ ਕੌਣ ਕੌਣ ਬੰਦੇ ਨਵੇਂ ਨੁਮਾਇੰਦੇ ਜੋ ਅਸੀਂ ਚੁਣੇ ਆ। ਅਤੇ ਇਹਦੇ ਵਿੱਚ ਇੱਕੋ ਹੀ ਗੱਲ ਇਹ ਆ ਕਿ ਸਭ ਤੋਂ ਪਹਿਲੀ ਗੱਲ ਤਾਂ ਕੋਈ ਵੀ ਮੂਹਰੇ ਲਿਆਉਂਦੇ ਹਾਂ ਜਿਹੜਾ ਬੰਦਾ ਅਸੀਂ, ਕੋਈ ਇਹ ਨਹੀਂ ਹੈਗਾ ਵੀ ਕਿ ਅਸੀਂ ਉਹਨੂੰ ਇਸ ਕਰਕੇ ਲਿਆਈਦਾ ਕਿ ਉਹ ਆਪਣੀ ਜ਼ਿੰਮੇਵਾਰੀ ਦੇ ਨਾਲ ਸਾਰਿਆਂ ਦੇ ਸਹਿਯੋਗ ਦੇ ਨਾਲ ਨਾਲ ਚੱਲ ਕੇ ਅਤੇ ਕੰਮ ਕਰੇ ਅਤੇ ਨਾ ਕਿ ਇਕੱਲਾ ਆਪਣੀ ਮਰਜ਼ੀ ਕਰੇ। ਇਸ ਲਈ ਹੀ ਅਸੀਂ ਹਰੇਕ ਸਾਲ ਨਵਾਂ ਬੰਦਾ ਲਿਆਈਦਾ ਕਿ ਉਹਨੂੰ ਵੀ ਮੌਕਾ ਦਿਓ, ਉਹ ਆਪਣੇ ਹਿਸਾਬ ਦੇ ਨਾਲ ਕਿਵੇਂ ਸਾਡਾ ਸਾਥ ਦਿੰਦਾ ਅਤੇ ਸਾਥ ਦਿੰਦਾ ਰਹੇ। ਬਾਕੀ ਸਾਰਿਆਂ ਨੂੰ ਇਹੀ ਹੈ ਵੀ ਅਸੀਂ ਜੋ ਵੀ ਡਰੱਗ ਦੇ ਉੱਤੇ ਵੀ ਟੈਸਟ ਕੀਤੇ, ਬੜੀ ਕੋਸ਼ਿਸ਼ਾਂ ਕੀਤੀਆਂ, ਬਹੁਤ ਟਰਾਈਆਂ ਕੀਤੀਆਂ, ਪਰ
ਬਹੁਤ ਹੀ ਘੱਟ ਫੈਡਰੇਸ਼ਨਾਂ ਨੇ ਸਾਡਾ ਸਾਥ ਦਿੱਤਾ। ਜਿਹੜੇ ਬੰਦਿਆਂ ਨੇ ਸਾਥ ਦਿੱਤਾ ਅਸੀਂ ਉਹਨਾਂ ਨੂੰ ਫੁੱਲ ਚੜ੍ਹਾਉਂਦੇ ਹਾਂ, ਕਿਉਂਕਿ ਉਹਨਾਂ ਨੇ ਐਂਡ ਤੱਕ ਬਹੁਤ ਸਾਡੇ ਕਹਿਣ ਤੋਂ ਬਾਵਜੂਦ ਵੀ ਉਹਨਾਂ ਨੇ ਉਹ ਪਲੇਅਰ ਨਹੀਂ ਖਿਲਾਏ ਜਿਹੜੇ ਕਿ ਅਸੀਂ ਬੈਨ ਕੀਤੇ ਸੀਗੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਦੇ ਹਾਂ ਅਤੇ ਅਸੀਂ ਸੋਚਦੇ ਹਾਂ ਕਿ ਸਾਰੀਆਂ ਫੈਡਰੇਸ਼ਨਾਂ ਬਾਕੀ ਦੀਆਂ ਵੀ ਇਸ ਤਰ੍ਹਾਂ ਹੀ ਗਾਂਹ ਨੂੰ ਸਹਿਯੋਗ ਦਿੰਦੀਆਂ ਰਹਿਣਗੀਆਂ। ਅਤੇ ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਆਪਣੀ ਟੀਮ ਪੰਜਾਬੀ ਵਾਲਿਆਂ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਰਾਜਪੁਰੇ ਵਾ, ਮੈਨੂੰ ਜਨਰਲ ਸੈਕਟਰੀ ਦਾ ਅਹੁਦਾ ਦਿੱਤਾ। ਥੈਂਕ ਯੂ ਸੋ ਮੱਚ ਸਾਰਿਆਂ ਦਾ। ਬਾਕੀ ਸਾਰੇ ਰਲ ਮਿਲ ਕੇ ਹੀ ਇਸ ਫੈਡਰੇਸ਼ਨ 'ਚ ਕੰਮ ਹੁੰਦਾ ਹੈ ਜੀ, ਅਤੇ ਗਾਂਹ ਤੋਂ ਵੀ ਰਲ ਮਿਲ ਕੇ ਹੀ ਕਰਾਂਗੇ ਅਤੇ ਸਾਰੇ ਇੱਕ ਦੂਸਰੇ ਨੂੰ ਪੁੱਛ ਕੇ ਕਰਦੇ। ਬਾਕੀ ਡਰੱਗ ਦਾ ਆ ਜੀ, ਸਾਰੇ ਰਲ ਕੇ ਹੀ ਜਿੱਦਾਂ ਫੈਸਲਾ ਹੁੰਦਾ ਆ ਹੁੰਦਾ ਹੀ ਰਹੇਗਾ। ਅਤੇ ਬਾਕੀ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਜੀ ਨਵੇਂ ਚੁਣੇ ਹੋਏ ਪ੍ਰੈਜੀਡੈਂਟ ਕੁਲਵੀਰ ਸਿੰਘ ਦੁਲੇ ਨੂੰ ਵਧਾਈ ਦਿੰਦੇ ਹਾਂ। ਨਾਲ ਹੀ ਅਸੀਂ ਰਾਜਪੁਰੇਵਾਲ ਜਿਹੜੇ ਕਿ ਸਾਡੇ ਫੈਡਰੇਸ਼ਨ ਦੇ ਸੈਕਟਰੀ ਆ ਉਹਨਾਂ ਨੂੰ ਵੀ ਵਧਾਈ ਦਿੰਦੇ ਹਾਂ। ਨਾਲ ਸਾਡੇ ਬਾਬਾ ਜੀ ਜਿਹੜੇ ਕਬੱਡੀ ਦੇ ਬੋਰਡ ਆ, ਸਤਿਕਾਰਯੋਗ ਨੇ ਸਾਡੇ ਇਹ ਸਾਰੀ ਫੈਡਰੇਸ਼ਨ ਦੇ, ਜਿਹੜੀ ਵੀ ਗੱਲ ਕਹਿੰਦੇ ਸਾਰੇ ਮੰਨਦੇ ਨੇ। ਉਹ ਸਾਡੇ ਖਜ਼ਾਨਚੀ ਆ, ਪਹਿਲਾਂ ਵੀ ਇਹ ਖਜ਼ਾਨਚੀ ਸੀ, ਹੁਣ ਵੀ ਇਹ ਖਜ਼ਾਨਚੀ ਰਿਹਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।